ਜਿਵੇਂ ਖਾਂਦਾ ਨਾ ਬੰਦਾ ਫੀਮ ਉਵੇਂ ਕਹਿੰਦਾ ਨਸ਼ਾ ਆ ਰਿਹਾ ਲੈ ਮੇਰਾ ਜਿਹੜਾ ਤੇਲਾ ਕਹਿੰਦਾ ਗੱਲਾਂ ਕਰ ਮੇਰੇ ਨਾਲ ਸਾਲੇ ਦਾ ਪਾਣੀ ਸਾਡੇ ਕਿਤੇ ਮੇਰੇ ਸਾਲੇ ਦੇ ਇੱਥੇ ਛਿਆਤਲੋ ਚ ਦਰਿਆ ਵਗਦਾ ਕਹਿੰਦਾ ਬਦਸੀਸ ਦੇ ਰਿਹਾ ਵੀ ਨਰਮਾ ਪਾਉਣਾ ਪਊ ਤੁਹਾਨੂੰ ਹਾਂ ਤੈਨੂੰ ਚਾਚਾ ਇੰਨੀਆਂ ਸੜੀਆਂ ਵੀ ਗਾਲਾਂ ਕੱਢੀਆਂ ਨਾ ਲੈ ਤੇਰੀ ਤਾਂ ਮਾਂ ਨੂੰ ਭੈਣ ਨੂੰ ਮੈਂ ਇੱਕ ਕਰਤਾ ਚਾਚਾ ਉਹਨੇ ਤੈਨੂੰ ਬਾਟਰ ਮੇਰਿਆ ਸਿਆਲਿਆ ਬੋਲ ਮੇਰਿਆ ਸਿਆਲਿਆ 2.5 ਲੱਖ ਰੁਪਇਆ ਵੀ ਲੱਗ ਗਿਆ ਪਹਿਲੀ ਵਾਰੀ ਸੁਣਿਆ ਨਾਲੇ ਛਿੱਤਰ ਖਾਧੇ ਨਾਲੇ 2.5 ਲੱਖ ਲੱਗ ਗਿਆ ਸਤਿ ਸ੍ਰੀ ਅਕਾਲ ਜੀ ਆਪਣਾ ਮੇਰਾ ਮਾਸੀ ਦਾ ਮੁੰਡਾ ਹੋਮਗਾਰਡ ਚ ਜੀ ਲੱਗਿਆ ਵਾ ਹਾਂ ਚਾਚਾ ਚਾਚਾ ਖੜ ਚਾਚਾ ਮੈਂ ਤੇਰੇ ਨਾਲ ਹੀ ਮਰੂੰਗਾ ਮੈਂ ਚਾਚਾ ਹਾਂ ਕੱਲ ਚੱਲ ਚੱਲ ਐਤਕੀ ਚਾਚਾ ਸ਼ਿਵ ਨੇ ਵਧੀਆ ਕਰਿਆ ਵੀ ਬਦਲਾ ਲਿਆਈਏ ਬਦਲਾ ਕੇ ਲਿਆਈਏ 10 ਕਿੱਲੇ ਆ 5 ਕਿੱਲੇ ਝੋਨਾ ਲਾਤਾ 5 ਚਾਚਾ ਸ਼ਿਵ ਨੇ ਨਰਮਾ ਠੋਕਤਾ ਨਾਲੇ ਤਾਂ ਪਾਣੀ ਬਚੂ ਅਤੇ ਨਾਲੇ ਫਸਲ ਦਾ ਬਦਲਾ ਆਊ ਹੈਂ ਵਾਰੀ ਵਰਸੀ ਖੱਟਣ ਗਿਆ ਸੀ ਖੱਟ ਕੇ ਲਿਆਂਦਾ ਮੇਲਾ ਮੇਰਾ ਸ਼ਾਲਾ ਨਰਮੇ ਨੂੰ ਤਾਂ ਪਿਆ ਤੇਲਾ ਵਾਰੀ ਵਰਸੀ ਖੱਟਣ ਗਿਆ ਸੀ ਖੱਟ ਕੇ ਲਿਆਂਦੀ ਬੁੰਡੀ ਨਰਮੇ ਨੂੰ ਤਾਂ ਪੈ ਗਈ ਮੇਰੇ ਛਲ ਦੀ ਛੁੰਡੀ ਚਾਚਾ ਸ਼ਾਹ ਨੂੰ ਦੱਸਣਾ ਪੈਣਾ ਵੀ ਸਪਰੇਅ ਕਰ ਗਏ ਮੇਰੇ ਛਾਲੇ ਦੀਆਂ 10 ਸਪਰੇਅਾਂ ਕਰਤੀਆਂ ਤੇਲਾ ਮੇਰਾ ਛਾਲਾ ਹਰੇ ਵੀ ਨਹੀਂ ਮਰਦਾ ਦਵਾਈਆਂ ਮੇਰੇ ਸਾਲੇ ਪੈਸੇ ਪੂਰੇ ਲੈ ਲੈਂਦੇ ਆ ਸਾਗਾ ਨਹੀਂ ਪਾਉਂਦੇ ਫਿਰ ਵਾਹੁਣਾ ਪੈਂਦਾ ਫਿਰ ਕਰੀਏ ਕੀ ਬਦਲਾ ਕੀ ਲਿਆਈਏ ਟੱਟੂ ਹੈਂ ਹੋਰ ਯਾਰ ਮੇਰਾ ਛਾਲਾ ਲੈ ਇੰਨੇ ਪੈਸੇ ਦਿੱਤੇ ਆ ਦਵਾਈ ਦਾ ਸਪਰੇਅ ਦੇ ਤੇਲਾ ਹਰੇ ਵੀ ਨਹੀਂ ਮਰਦਾ ਮੇਰਾ ਸਾਲਾ ਤੇਲਾ ਦਾ ਕਹਿੰਦਾ ਮੈਨੂੰ ਨਸ਼ਾ ਆ ਗਿਆ ਫੀਮ ਜਿਵੇਂ ਖਾਂਦਾ ਨਾ ਬੰਦਾ ਫੀਮ ਉਵੇਂ ਕਹਿੰਦਾ ਨਸ਼ਾ ਆ ਰਿਹਾ ਲੈ ਮੇਰਾ ਸਾਲਾ ਤੇਲਾ ਕਹਿੰਦਾ ਗੱਲਾਂ ਕਰ ਮੇਰੇ ਨੇ ਵਾਰੀ ਵਰਸੀ ਖੱਟਣ ਗਿਆ ਸੀ ਖੱਟ ਕੇ ਲਿਆਂਦੀ ਮਹਿਤਾਬੀ ਮੇਰੇ ਸਾਲੇ ਦੀ ਛੁੰਡੀ ਪਈ ਪਈ ਆ ਗੁਲਾਬੀ ਮੇਰਾ ਸਾਲਾ ਇਹ ਨਾ ਹੋਵੇ ਕਿਤੇ ਵਾਹੁਣਾ ਪਵੇ ਯਾਰ ਪਹਿਲੀ ਵਾਰੀ ਨਰਮਾ ਲਾਇਆ ਬਦਲਾ ਲਿਆ ਰਹੇ ਹੈ ਜੇ ਵਾਹੁਣਾ ਪੈ ਗਿਆ ਚਾਚਾ ਸ਼ਿਵ ਦਾ ਰਗੜਿਆ ਜਾਊ ਕੁਛ ਨਹੀਂ ਯਾਰ ਹਾਲ ਸਰਕਾਰਾਂ ਨੂੰ ਕਰਨਾ ਚਾਹੀਦਾ ਕੁਛ ਇਹਨਾਂ ਦੇ ਗਲ 'ਚ ਗੁੱਟਾ ਫਾਹਾ ਦੇ ਮੇਰੇ ਸਾਲਿਆਂ ਨੂੰ ਜਿਹੜੇ ਡੁਪਲੀਕੇਟ ਸਪਰੇਹਾਂ ਬੀਜਦੇ ਆ ਬੀਜਦੇ ਕਾਹਨੂੰ ਮੇਰੇ ਸਾਲੇ ਦਿੰਦੇ ਆ ਅਤੇ ਹੋਰ ਮੇਰਾ ਸਾਲਾ ਤਾਂ ਹੋਰ ਹੀ ਘਾ ਖੜਾ ਮੇਰਾ ਸਾਲਾ ਕੀ ਸੁਣਿਆ ਤੇਰੀ ਮੇਰੇ ਸਾਲੇ ਦੀ ਸੁਣਿਆ ਕੀ ਟੱਟੂ ਤੇਰੀ ਦੱਸ ਬਾਈ ਬਣ ਕੇ ਮੇਰੀ ਗੱਲ ਸੁਣ ਹਾਂ ਜਾਂ 2 ਘੰਟੇ ਪਾਣੀ ਦੇ ਦੇ ਪਾਣੀ ਤੇਰੀ ਸਭ ਸੁੱਕੀ ਜਾਂਦੀ ਹੈ ਕਮਾਲ ਦੀ ਗੱਲ ਹੈ ਪਾਣੀ ਸਾਡੇ ਕਿਤੇ ਮੇਰੇ ਸਾਲੇ ਦੇ ਇੱਥੇ ਛਿਆਤਲੋ ਚ ਦਰਿਆ ਵਗਦਾ ਸਾਡੇ ਤਾਂ ਪਾਣੀ ਮਸਾ ਪੂਰਾ ਹੀ ਪੂਰਾ ਅਰੇ ਗੱਲ ਸੁਣ ਜਟਵਾਇਡਿਆ ਜੇ ਬਦਲਾ ਕਰਾਂਗੇ ਫੇਰ ਆਵਾਂਗੇ ਆਹ ਮੇਰੇ ਚਾਚਾ ਸਾਹਿਬ ਨੇ 5 ਕਿੱਲੇ ਲਾਏ ਆ ਨਰਮੇ ਦੇ ਨਾ ਤੂੰ ਨਹੀਂ ਲਾ ਸਕਦਾ ਹੈਂ ਪਾਣੀ ਤਾਂ ਮੇਰਾ ਸਾਲਾ ਅੱਗੇ ਧਰਤੀ 'ਚੋਂ ਖਿੱਚੀ ਜਾਂਦੇ ਆ 15-16 ਸਾਲ ਦਾ ਰਹਿ ਗਿਆ ਪਾਣੀ ਨਾ ਜੇ ਬਚਾ ਲਿਆ 40-50 ਸਾਲ ਚੱਲ ਜੂ ਇੱਕ ਫੈਕਟਰੀ ਵਾਲੇ ਦਾ ਬੇੜਾ ਬੈਠਾ ਗੰਦਾ ਥੱਲੇ ਚਾਚਾ ਸਿਉਂ ਕਹਿੰਦਾ ਪਾਣੀ ਸਿੱਟੀ ਜਾਂਦੇ ਆ ਇਹ ਠੀਕ ਹੈ ਨਾ ਤੁਸੀਂ ਤਾਂ ਫਿਰ ਇਹ ਬਦਲਦੇ ਹੀ ਨਹੀਂ ਕਿ ਕਦੋਂ ਬਦਲੋਗੇ ਜਦੋਂ ਮਰ ਗਿਆ ਨਰਮੇ ਭਾਲਦਾ ਨਰਮੇ ਨੂੰ ਗੁਲਾਬੀ ਸੁੰਡੀ ਪਈ ਪਈ ਆ ਤੇਲਾ ਪਿਆ ਪਿਆ ਲੋਕ ਦਾ ਨਰਮਾ ਵਾਹੀ ਜਾਂਦੇ ਆ ਐਨ ਪਤਾ ਆਹ ਵੀ ਵਾਹੁਣਾ ਪੈ ਜੇ ਤੇਰਾ ਬਹਿ ਜੇ ਬੇੜਾ ਲੜੇ ਤੇਰਾ ਨੋਗ ਵੱਢ ਗਿਆ ਤੈਨੂੰ ਮੇਰਿਆ ਸਾਲਿਆ ਮਰਦਾ ਬੋਲੂ ਖੱਫਣ ਭਾਲੂ ਉਹ ਕੰਜਰਾ ਉਹ ਬਦਲਾ ਜਾ ਸ਼ੁਰੂ ਕਰਾਂਗੇ ਤਾਂ ਫੇਰ ਹੀ ਆਊਗਾ ਨਹੀਂ ਬਦਲਾਊ ਟੱਟੂ ਹੈ ਮੇਰਾ ਸਾਲਾ ਉਲਟਾ ਹੋਰ ਹੀ ਗੱਲਾਂ ਛੱਡਦਾ ਹੈ ਨਹੀਂ ਪਾਣੀ ਪੂਣੀ ਸਾਡੇ ਕੋਲੇ ਉਹ ਮੈਂ ਨਾ 5 ਮਿੰਟ ਵੀ ਹੈ ਨੀ 2 ਘੰਟੇ ਦੇ ਦੇ ਇਹਨੂੰ ਵੱਡੇ ਚੂਲੜ ਗਏ ਸਰਦਾਰ ਨੂੰ ਉਹ ਦੇ ਯਾਰ ਮੈਂ ਨਹੀਂ ਦਿੰਦਾ ਯਾਰ ਚੱਲ ਠੀਕ ਹੈ ਡੰਡੀ ਲੈ ਕੀ ਕਰੇਗਾ ਫਿਰ ਤੂੰ ਮੈਂ ਕੀ ਕਰਨਾ ਜਾਣਾ ਮੈਂ ਹੈਂ ਜਾ ਤੁਰ ਜਾ ਬੰਦਿਆਂ ਕੋ ਉਹ ਰੋ ਵਿਆਣਾ ਮਰ ਜਾ ਮੈਂ ਪਾਣੀ ਵੱਢਦਾ ਫਿਰ ਰੋਕ ਲਿਆ ਵੱਢ ਕੇ ਦੇਖ ਫਿਰ ਆ ਜੀ ਫਿਰ ਵੱਢਦਾ ਪਾਣੀ ਆਹ ਵੱਢੂ ਵੱਢ ਫਿਰ ਤੈਨੂੰ ਦੱਸ ਗਏ ਅਸੀਂ ਆ ਜਿੰਦਾ ਹਾਂ ਕੋਈ ਨਹੀਂ ਖੜ ਜਾ ਦੀਂਦਾ ਦੇਖ ਲਿਆ 1 ਮਿੰਟ ਖੜ ਜਾ ਜੜਵੜਾ ਆ ਗਿਆ ਮੈਂ ਖੜ ਜਾ ਮੇਰਾ ਸਾਲਾ ਪਿਸਤੌਲ ਦਿਖਾਉਂਦਾ ਹੈਲੋ ਚਾਚਾ ਮੇਰੀ ਗੱਲ ਸੁਣਾ ਅਮਨ ਆਇਆ ਸੀ ਚੇਅਰਮੈਨ ਕਾ ਪੁੱਠੀਆਂ ਕਿਤੇ ਤਾਜ਼ੀਆਂ ਵੱਸਦਾ ਮੇਰਾ ਸਾਲਾ ਪਹਿਲਾਂ ਤਾਂ ਮੇਰਾ ਸਾਲਾ ਹੋਵੇ ਨੇ ਤਾਂ ਹੋਵੇ ਮੇਰਾ ਸਾਲਾ ਬਦਸੀਸ ਦੇ ਰਿਹਾ ਵੀ ਨਰਮਾ ਪਾਉਣਾ ਪਊ ਤੁਹਾਨੂੰ ਹਾਂ ਨਾ ਮੈਂ 5-6 ਗਾਲਾਂ ਕੱਢੀਆਂ ਚਾਚਾ ਗੰਦੀਆਂ ਗਾਲਾਂ ਕੱਢੀਆਂ ਪੂਰੀਆਂ ਮੇਰਾ ਸਾਲਾ ਮੁੜ ਕੇ ਮਿਹਨਤ ਜੀ ਲੱਗ ਗਿਆ ਕਰ ਹਾਂ ਫਿਰ ਹੋਰ ਸਾਲਾ ਮੈਨੂੰ ਕਹਿੰਦਾ ਪਾਣੀ ਦੇ ਲਾਲਚ ਵੀ ਦਿੰਦਾ ਸੀ ਪੈਸਿਆਂ ਦਾ ਮੈਂ ਕਿਹਾ ਯਾਰ ਬਕਾਊ ਨਹੀਂ ਹੈ ਠੀਕ ਹੈ ਨਾ ਬੇਈਮਾਨੀ ਨਹੀਂ ਹੈ ਸਾਡੇ 'ਚ ਨਾ ਫਿਰ ਪਿਸਤੌਲ ਕੱਢ ਲਿਆ ਮੇਰੇ ਸਾਲੇ ਨੇ ਜਦੋਂ ਚਾਚਾ ਕੱਢਿਆ ਪਿਸਤੌਲ ਮੈਂ ਕਿਹਾ ਵੀ ਹੋਵੇ ਨਾ ਤਾਂ ਹੋਵੇ ਮੇਰਾ ਸਾਲਾ ਖਲੋਪੜ 'ਚ ਗੋਲੀ ਠੋਕੂ
ਪਰ ਫਿਰ ਮੈਂ ਬਰਤੀ ਦਲੇਰੀ ਮੈਂ ਕਿਹਾ ਕਸ ਗਿਆ ਮਾਰਿਆ ਨਾ ਮੇਰੇ ਸਾਲਿਆ ਜੁੜਵਾੜਾ ਨਰਮੇ 'ਚ ਨੱਪ ਦੂੰ ਪਤਾ ਹੀ ਨਹੀਂ ਲੱਗਣਾ ਕਿੱਧਰ ਨੂੰ ਗਿਆ ਜੁੜ ਗਿਆ ਮੂਤੇ ਚਾਚਾ ਮੂਤ ਦੀ ਝਾਗਾਂ ਕੋ ਬਹਿ ਗਿਆ ਫਿਰ ਚਾਚਾ ਮੈਨੂੰ ਕਹਿੰਦਾ ਮੈਂ ਤਾਂ ਪਾਣੀ ਤੈਨੂੰ ਚਾਚਾ ਇੰਨੀਆਂ ਸੜੀਆਂ ਵੀ ਗਾਲਾਂ ਕੱਢੀਆਂ ਨਾ ਲੈ ਤੇਰੀ ਤਾਂ ਮਾਂ ਨੂੰ ਭੈਣ ਨੂੰ ਮੈਂ ਇੱਕ ਕਰਤਾ ਚਾਚਾ ਉਹਨੇ ਹੈ ਉਹ ਕਹਿੰਦਾ ਮੈਂ ਜਾਣਦਾ ਕਿਹੜਾ ਭਾਨਾ ਭੂਨਾ ਕਹਿੰਦਾ ਜਾ ਜਿਹੜਾ ਕੁਛ ਹੁੰਦਾ ਚਾਚਾ ਪਤੌਲ ਵੀ ਦਿਖਾ ਕੇ ਗਿਆ ਚਾਚਾ ਮੈਂ ਤਾਂ ਗਾਲਾਂ ਚੜ ਗਿਆ ਤੇਰੇ ਵਾਸਤੇ ਤੇਰੀ ਚਾਚਾ ਗਾਲਾਂ ਚੜ ਗਿਆ ਬੰਦੂਕ ਚੱਕ ਲਿਆ ਮੇਰੇ ਸਾਲੇ ਦਾ ਕਤਲ ਕਰਦੇ ਚਾਚਾ ਆ ਜਾ ਮੇਰੇ ਸਾਲੇ ਦਾ ਲੈ ਨਜ਼ਾਰੇ ਵੱਡੀ ਹੁਣ ਪਾਣੀ ਮੇਰਿਆ ਸਾਲਿਆ ਆਉਂਦਾ ਮੇਰੇ ਵਾਲਾ ਜੜਵੈੜ ਚੱਲ ਮਣਾ ਦੇਖੀਏ ਫਿਲਮ ਕਿਵੇਂ ਚੱਲਦੀ ਹੈ ਮੇਰੇ ਸਾਲੇ ਦੀ ਹੈ ਖੂਨ ਖੋਲ ਰਿਹਾ ਮੇਰਾ ਸਾਲਾ ਮੇਰਾ ਭਰੀਆ ਚਾਚਾ ਨਾ ਨਾ ਰੱਖੜ ਜਾ ਹਲੇ ਨੀ ਬ੍ਰੈਸਟ ਨੀ ਮਾਰਨਾ ਚਾਚਾ ਚਾਚਾ ਤੈਨੂੰ ਮਾਂ ਦੀ ਗਾਲ ਕੱਢੀ ਤੈਨੂੰ ਬੜੀਆਂ ਗਾਲਾਂ ਕੱਢੀਆਂ 35 ਚਾਚਾ ਤੈਨੂੰ 80-90 ਗਾਲਾਂ ਕੱਢੀਆਂ ਮੇਰੇ ਸਾਲੇ ਨੇ ਹੈ ਚਾਚਾ ਥੁੱਕਾ ਦੀ ਭਾ ਓ ਜਾਈ ਨਾ ਮੇਰਾ ਸਾਲਾ ਥਾਟੀ ਤੇ ਆ ਜਾ ਮੇਰਾ ਨਖਲਾ ਖੜੇ ਤੇ ਮੇਰਾ ਸਾਲਾ ਮੇਰਾ ਹੈ ਕੱਢ ਜਿਹੜਾ ਪਿਸਤੌਲ ਆ ਮੇਰਿਆ ਸਾਲਿਆ ਨਾ ਨਾ ਚਾਚਾ ਫੜ ਦੀ ਕੋਈ ਲੋਟ ਮੈਨੂੰ ਪਤਾ ਚਾਚਾ ਠੋਕ ਦੇ ਮੇਰੇ ਸਾਲੇ ਨੂੰ ਅੱਜ ਠੋਕ ਦੇ ਅੱਜ ਚਾਚਾ ਕਿੱਡਾ ਪੈਂਦਾ ਸਾਲਿਆ ਕਿੱਡਾ ਤੂੰ ਐਡਾ ਰੌਂਦੀ ਪੈਂਦਾ ਇੱਥੇ ਖੜ ਜਾ ਮੇਰਾ ਜਾਈ ਨਾ ਸਾਲਿਆ ਮੇਰਿਆ ਆਜਾ ਆ ਇਧਰ ਮੇਰਾ ਸਾਲਿਆ ਮੇਰਾ 70 ਪਾਈਆਂ 60-70 ਪਾਈਆਂ ਆ ਜਾ ਠੋਕ ਦੇਾਂਗੇ ਪਿੰਡਾਂ ਦੇ ਪਿੰਡ ਫੂਕ ਦੇਾਂਗੇ ਠੀਕ ਆ ਚਾਚਾ ਹਾਂ ਚਾਚਾ ਚਾਚਾ ਖੜ ਜਾ ਚਾਚਾ ਮੈਨੂੰ ਫੜਾ ਚਾਚਾ ਉਹ ਨਹੀਂ ਨਹੀਂ ਮਾਰਨਾ ਨਹੀਂ ਉਹ ਨਹੀਂ ਚਾਚਾ ਠੋਕਦਾ ਨਹੀਂ ਅੱਜ ਠੋਕ ਦੇਾਂਗਾ ਮੇਰਾ ਸਾਲਿਆ ਮੇਰਾ ਚਾਚਾ ਸੁੱਤੜਿਆ ਵਾ ਚਾਚਾ ਮੈਨੂੰ ਫੜਾ ਮੈਨੂੰ ਫੜਾ ਇਹ ਉਹੀ ਕੁੱਟ ਗਿਆ ਮੇਰੇ ਸਾਲੇ ਆਜਾ ਆਜਾ ਬੱਜ ਮੇਰੇ ਚਾਚੇ ਦੇ ਹੱਕ ਚ ਮੇਰਿਆ ਸਾਲਿਆ ਕਰ ਕੀ ਲੈਂਗਾ ਮੇਰਿਆ ਸਾਲਿਆ ਸਾਲਿਆ ਕਲਾ ਕਲਾ ਫੜ ਕਲਾ ਸ੍ਰੀ ਗੋਲੀ ਮਾਰੂ ਓ ਫੜਾ ਰੇ ਫੜਾ ਰੇ ਫੜਾ ਛੱਡ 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 ਮੇਰਿਆ ਸਾਲਿਆ ਜੱਫਾ ਜੱਫੀ ਆਪਾ ਜੱਫਾ ਜੱਫੀ ਆਪਾ ਛੱਡ ਦੇ ਛੱਡ ਦੇ ਅਡੇ ਮੇਰੇ ਸਾਲੇ ਨੂੰ ਹਾਂ ਅਡੇ ਮਾਰ ਮਾਰ ਮੇਰੇ ਸਾਲੇ ਦੇ ਸਾਲੇ ਦੇ ਡਰੇ ਡਰੇ ਲੱਤ ਤੇ ਮਾਰ ਲੱਤ ਤੇ ਕੌਣ ਨੱਪਦਾ ਤੇਰਾ ਚਾਚਾ ਫੇਰ ਨਹੀਂ ਕਰਨਾ ਉਹ ਘਟ ਤੂੰ ਮਦੌਲ ਚਾਚਾ ਮਦੌਲ ਮੇਰੇ ਸਾਲੇ ਨੂੰ ਲਵਾਈਏ ਪਾਣੀ ਮਾਰ ਮਾਰ ਚਾਚਾ ਮਹਿੰਗੀ ਪਾਉ ਲੱਤ ਤੋੜ ਚਾਚਾ ਲੱਤ ਤੋੜ ਮੇਰੇ ਸਾਲੇ ਦੀ ਲੱਤ ਵੀ ਮਹਿੰਗੀ ਪਾਉ ਲੱਤ ਵੀ ਲੱਤ ਮਹਿੰਗੀ ਪਾਉ ਚਾਚਾ ਬਾਹ ਤੋੜ ਦੇ ਬਾਹ ਤੋੜ ਬਾਹ ਤੋੜ ਮੇਰਾ ਬੜਾ ਬੜਾ ਉਹ ਨਹੀਂ ਇਹ ਨਹੀਂ ਚਾਚਾ ਮਹਿੰਗਾ ਮਹਿੰਗਾ ਬਾਲਾ ਪੈ ਜੂ ਮਹਿੰਗਾ ਬਾਲਾ ਪੈ ਜੂ ਬਾਹ ਤੋੜ ਬਾਹ ਤੋੜ ਮਾਰ ਮਾਰ ਮੇਰੇ ਸਾਲੇ ਦੇ ਮਾਰ ਮਾਰ ਤਾਤਾ ਨੂੰ ਰੋ ਰੋ ਪੰਕਾ ਕਰੀ ਚਾਚਾ ਲਵਾਈਏ ਤੈਨੂੰ ਬਾਟਰ ਮੇਰਿਆ ਸਿਆਲਿਆ ਹਣ ਲੋਲ ਮੇਰਿਆ ਸਿਆਲਿਆ ਖਿੱਚ ਲੈ ਚਾਚਾ ਚਾਚਾ ਹਣ ਵੱਡੇ ਜਾ ਪਾਣੀ ਆ ਜਾ ਚਾਚਾ ਆ ਜਾ ਬਹੁਤ ਹੋ ਗਈ ਉਹ ਨਹੀਂ ਚਾਚਾ ਉਹ ਨਹੀਂ ਆ ਜਾ ਤੂੰ ਰਹਿਣ ਦੇ ਆ ਚੱਲ ਗਏ ਓਏ ਆ ਜਾ ਨਹੀਂ ਮਾਰਨਾ ਨਹੀਂ ਸ਼ਰੀਕ ਸੁੱਟਾ ਹਟਦਾ ਸੁੱਕਾ ਹਟਦਾ ਔਖਾ ਕਰੀ ਚਾਚਾ ਬਹੁਤ ਹੋ ਗਈ ਓ ਨਹੀਂ ਨਹੀਂ ਬਹੁਤ ਹੋ ਗਈ ਚਾਚਾ ਰਹਿਣ ਦੇ ਆ ਜਾ ਓਏ ਆ ਜਾ ਚਾਚਾ ਨਹੀਂ ਬਹੁਤ ਹੋ ਗਈ ਕਹਿੰਦਾ ਮੇਰੀ ਗੱਲ ਸੁਣ ਲੈ ਹਾਂ ਚਾਚਾ ਹੁਣ ਤਾਂ ਧਮਕਾਇਆ ਹੋਇਆ 2-3 ਸਾਲ ਨਹੀਂ ਬੋਲਦਾ ਪੋਲਾ ਕਰਦਾ ਕੁੱਟ ਕੁੱਟ ਚਾਚਾ ਮੇਰਾ ਸਾਲਾ ਗਾਲਾਂ ਕੱਢਦਾ ਸੀ ਚਾਚਾ ਕਿਹਦਾ ਫੋਨ ਆ ਓਏ ਓ ਇੱਕ ਮਿੰਟ ਇਹਦਾ ਮੈਨੂੰ ਭੂਟੋ ਦਾ ਫੋਨ ਆ ਰਿਹਾ ਕੋਈ ਗੱਲ ਨਹੀਂ ਚਾਚਾ ਲੈ ਹੁਣ ਤੂੰ ਮੇਰੀ ਗੱਲ ਸੁਣ ਲੈ 2-3 ਸਾਲ ਆਖ ਨਹੀਂ ਚਾਹੀਦਾ ਮੈਂ ਤੈਨੂੰ ਕਿਹਾ ਸੀ ਡੰਡਾ ਵੱਢ ਹੀ ਦੇਣਾ ਤੂੰ ਨਹੀਂ ਮੰਨਿਆ ਚਾਚਾ ਇੱਕ ਤਾਂ ਡੰਡਾ ਵੱਢਦਾ ਹੁੰਦਾ ਨਾ ਪਿਸਤੌਲ ਖੋਲਿਆ ਚਾਚਾ ਇਹ ਤਾਂ ਹੁਣ ਮੈਂ ਹੀ ਰੱਖ ਲੂੰ ਇੱਕ ਗੱਲ ਆ ਚਾਚਾ ਅੱਜ ਸਵਾਦ ਲਿਆਤਾ ਓਏ ਜੱਟਾ ਮਾਂ ਨਾ ਮੈਨੂੰ ਤੇਰੇ ਤੇ ਪ੍ਰਾਪਤ ਹੋ ਗਿਆ ਮਾਨ ਓਏ ਦੇਖਣਾ ਫਿਰ ਅੱਜ ਤੈਨੂੰ ਮੈਂ ਕਿਹਾ ਡੰਡਾ ਵੱਢ ਦਿੰਦੇ ਚਾਚਾ ਨਹੀਂ ਡੰਡਾ ਵੱਢਣ ਦਾ ਤੂੰ ਮੈਨੂੰ ਚਾਚਾ ਗੇ ਉਹ ਤੇਰੇ ਗੋਲੀ ਮਾਰਦਾ ਆਪਾਂ ਮਰ ਗਏ ਸੀ ਆਪਾਂ ਉਹਦੇ ਗੋਲੀ ਮਾਰਦੇ ਉਹ ਮਰਦੇ ਗੋਲੀ ਹੱਲ ਨਹੀਂ ਹੈ 76 ਪਾਉਣੇ ਠੀਕ ਹੈ ਨਾ ਕੋਈ ਨਾ ਕੱਟੇ ਆਉਂਦੇ ਯਾਰ 10 ਸਾਲ ਇਹ ਕੱਟੇ ਆਉਂਦੇ ਨਹੀਂ 10 ਸਾਲ ਚਾਚਾ ਗੋਲੀ ਹੱਲ ਨਹੀਂ ਹੈ ਪਰ ਵਧੀਆ ਕਰਿਆ ਛਾਂਗਤਾ ਹੁਣ ਮੇਰਾ ਸਾਲਾ ਹੁਣ ਬਲੂੰਦਰਾਂ ਜੀਆਂ ਨਹੀਂ ਕੱਢਦਾ ਮੇਰਾ ਸਾਲਾ 4-5 ਸਾਲ ਉਹ ਤੋਂ ਬਾਅਦ ਚ ਫੇਰ ਕੱਢ ਦੇਣਗੇ
ਠੀਕ ਹੈ ਨਾ ਮੇਰੇ ਸਾਲੇ ਕੱਟ ਗਿਆ ਹਲੇ ਤਾਂ ਚਾਚਾ ਮੈਂ ਮਾੜਾ ਜਿਹਾ ਗੁੱਸਾ ਠੰਡਾ ਰੱਖ ਲਿਆ ਜੇ ਮੈਂ ਗੁੱਸਾ ਚੱਕ ਲੈਂਦਾ ਆਪਦਾ ਫਿਰ ਚਾਚਾ ਮੈਂ ਮੇਰੇ ਸਾਲੇ ਦੀਆਂ ਲੱਤਾਂ ਬਾਹਾਂ ਵੱਢ ਦੇਣੀਆਂ ਜੀ ਪਰ ਗੁੱਸਾ ਚੱਕਿਆ ਨਹੀਂ ਮੈਨੂੰ ਪਤਾ ਵੀ ਮੇਰੇ ਚਾਚਾ ਸਾਹਿਬ ਦਾ ਗੁੱਸਾ ਆਫਟਰ ਆਲ ਜ਼ਿਆਦਾ ਇਸ ਕਰਕੇ ਮੈਂ ਠੰਡਾ ਰਿਹਾ ਠੀਕ ਹੈ ਨਾ ਇੱਕ ਮੈਂ ਤਾਂ ਸਮਝਾਉਣ ਵਾਲਾ ਵੀ ਚਾਹੀਦਾ ਚਾਚਾ ਸ਼ੌਰੀ ਲੈ ਕੇ ਜਾਊਂ ਪਿਸਤੌਲ ਮੈਂ ਮੇਰਾ ਸਾਲਾ ਕਹਿੰਦਾ ਧੱਕੇ ਨਾ ਪਾਣੀ ਵੱਢੂ ਵੱਢ ਮੇਰੇ ਸਾਲਿਆ ਹੁਣ ਗੱਡੀ ਕਿਹਦੀ ਆਉਂਦੀ ਹੈ ਪੁਲਿਸ ਆ ਉਹ ਚਾਚਾ ਪੁਲਿਸ ਆ ਗਈ ਉਹ ਚਾਚਾ ਪੁਲਿਸ ਪੈ ਗਈ ਚਾਚਾ ਪੁਲਿਸ ਆ ਗਈ ਚਾਚਾ ਪੁਲਿਸ ਆ ਗਈ ਪੁਲਿਸ ਪੈ ਗਈ ਚਾਚਾ ਉਹ ਦੇਖ ਗੱਡੀ ਆਉਂਦੀ ਹੈ ਸਕਾਰਪੀਓ ਭੱਜ ਲਈ ਮੈਂ ਤਾਂ ਨਾ ਵਾਹ ਮੇਰੀ ਗੱਲ ਸੁਣ ਯਾਰ ਹਾਂ ਆ ਜਾਣ ਦੇ ਕੋਈ ਨਾ ਪੁਲਿਸ ਵਾਲਿਆਂ ਨਾਲ ਵੀ ਗੱਲ ਕਰਨੀ ਪੈਣੀ ਹੈ ਹਾਂ ਚਾਚਾ ਦੱਸਾਂਗੇ ਕਰਤੂਤ ਇਹਦੀ ਯਾਰ ਕੋਈ ਗੱਲ ਨਹੀਂ ਮੈਂ ਪੁਲਿਸ ਨਾਲ ਨਿਪਟ ਲੂੰਗਾ ਜਾਣ ਦੇ ਇੱਥੇ ਚਾਚਾ ਜਿੰਨੇ ਪੈਸੇ ਲੱਗ ਗਏ ਨਾ ਪਾਣੀ ਵਾਂਗੂ ਵਹਾ ਦੀ ਠੀਕ ਹੈ ਨਾ ਕੋਈ ਨਾ ਵਹਾ ਦਾਂਗੇ ਤੈਨੂੰ ਹੱਥ ਨਹੀਂ ਲੱਗਣ ਦਾ ਓਏ ਮੈਨੂੰ ਮਾਨ ਭਰਿਆ ਪੈਸੇ ਦੀ ਮਾਰ ਆ ਬਾ ਕੋਈ ਗੱਲ ਨਹੀਂ ਚਾਚਾ ਪਰ ਫਰੀਕ ਦੀ ਐਂ ਧੁੱਖ ਕੱਟਦੀ ਯਾਰ ਨੇ ਸਵਾਦ ਲੈ ਇੱਕ ਨਹੀਂ ਬੋਲਣ ਜੋਗਰਾ ਛੱਡਿਆ ਮੈਂ ਨੇ ਸਵਾਦ ਲਿਆਤਾ ਉਹ ਜੜ ਬੈਠਾ ਚਾਹ 2 ਕਿੱਲੇ ਵਿਕ ਜਾਣ ਯਾਰ ਵਿਕ ਜਾਣਗੇ ਵਿਕ ਜਾਣ ਤੇ ਬਸ ਆ ਜਾਂਦੇ ਕੋਈ ਨਾ ਪੁਲਿਸ ਮੋ ਜਾਂਦੇ ਤਾਂ ਪੈਸੇ ਦੀ ਮਾਰ ਆ ਖੜ ਜਾ ਸਤਿ ਸ਼੍ਰੀ ਅਕਾਲ ਜਨਾਬ ਸਤਿ ਸ਼੍ਰੀ ਅਕਾਲ ਜੀ ਆਪਣਾ ਮੇਰਾ ਮਾਸੀ ਦਾ ਮੁੰਡਾ ਹੋਮਗਾਰਡ ਚ ਜੀ ਲੱਗਿਆ ਵਾ ਅੱਛਾ ਇਹ ਤੇ ਹਾਂ ਕਿਵੇਂ ਆਸੀਂ ਚਾਹ ਪਾਣੀ ਬਣਾ ਲੈਂਦੇ ਹਾਂ ਭਾਈ ਬਣਿਆ ਹਾਂ ਜਨਾਬ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਗੱਲ ਕੀ ਹੋ ਗਈ ਉਹ ਗੱਲ ਪਤਾ ਕੀ ਹੈ ਜਨਾਬ ਤੁਹਾਨੂੰ ਗੱਲ ਦੱਸਦਾ ਜੀ ਹਾਂ ਸੁਣੋ ਆਪ ਜਨਾਬ ਤੁਹਾਨੂੰ ਗੱਲ ਦੱਸਦਾ ਤੈਨੂੰ ਥਾਣੇ ਲੈ ਕੇ ਜਾਣਾ ਕੀ ਗੱਲ ਲਗਾਏਗਾ ਤੂੰ ਯਾਰ ਜਨਾਬ ਗੱਲ ਤਾਂ ਸੁਣੋ ਗੱਲ ਤਾਂ ਸੁਣ ਲੋ ਚਲੋ ਤੂੰ ਵੀ ਸੁਣ ਲੋ ਜਨਾਬ ਓ ਮੈਂ ਵੀ ਚੱਲ ਗੱਲ ਸੁਣ ਲੈ ਜਨਾਬ ਗੱਲ ਤਾਂ ਸੁਣ ਲੋ ਇਹਨੂੰ ਛੱਡ ਦੋ ਜੀ ਇਹਨੂੰ ਛੱਡ ਦੋ ਜਨਾਬ ਨਾ ਮੈਂ ਨਾਲ ਹੀ ਚੱਲੂਗਾ ਚਾਚਾ ਇਹ ਕਿਵੇਂ ਸੋਚ ਲਿਆ ਜਿੱਥੇ ਤੇਰੇ ਨਾਲ ਹੀ ਮਰੂੰਗਾ ਮੈਂ ਚਾਚਾ ਹਾਂ ਕੱਲ ਚੱਲ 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 ਯਾਰ ਬੈਠ ਗੱਡੀ ਚ ਬੈਠ ਮੈਂ ਓ ਮੈਂ ਮੂਰੇ ਬੈਠਣਾ ਮੂਰੇ ਵੀ ਮੂਰੇ ਬੈਠ ਅੱਛਾ ਅੱਛਾ ਚੱਲ ਬੈਠ ਚਾਚਾ ਕਿੰਨੇ ਕਦੇ ਨਿਕਲੇ ਜੋ ਨੈਤ ਕੀ ਜਿਹੜੇ ਹਿਸਾਬ ਨਾਲ ਬੂਝਾ ਕਹਿ ਲਿਆ ਹਿਸਾਬ ਨਾਲ ਜੀਰੀ ਪੂਰੀ ਵਧੀਆ ਨਿਕਲਣੀ ਚਾਹੀਦੀ ਹੈ ਬਾਕੀ ਦੇਖੋ ਫਿਰ ਹੁਣ ਕਿਵੇਂ ਨਿਕਲਦਾ ਅੱਛਾ ਨਰਮਾ ਕਿਵੇਂ ਹੋਏ ਨਰਮਾ ਦਾ ਚਾਚਾ ਸੁੰਡੀ ਖਾ ਚੱਲੀ ਸੁੰਡੀ ਖਾ ਕੀ ਹੋ ਗਿਆ ਕੀ ਗੱਲ ਹੋ ਗਈ ਇਹਨੂੰ ਕਰ ਲਿਆ ਓਏ ਬਾ ਆ ਜਾ ਵੀਰੇ ਓਏ ਹਲੋ ਓਏ ਐਮ ਨੇ ਚੇਅਰਮੈਨ ਨੂੰ ਰਿਆ ਓਏ ਆ ਜਾਣ ਦੇ ਕੋਈ ਨਹੀਂ ਯਾਰ ਆ ਜਾ ਵੀਰੇ ਆ ਜਾ ਓਏ ਆ ਜਾ ਯਾਰ ਓਏ ਨਹੀਂ ਨਹੀਂ ਕੋਈ ਨਹੀਂ ਆ ਜਾ ਯਾਰ ਭਰਾ ਓਏ ਆ ਜਾ ਗੱਲ ਸੁਣ ਓਏ ਕੋਈ ਨਹੀਂ ਬਣਾ ਲੈਣੇ ਚਾਹ ਆ ਜਾ ਓਏ ਆ ਜਾ ਕਾਹਨੂੰ ਯਾਰ ਗੱਲ ਓਏ ਆ ਕੋਈ ਨਹੀਂ ਚਾਚਾ ਓਏ ਆ ਜਾ ਹੁਣ ਗੱਲ ਹੋਈ ਨਿਬੜੀ ਚਾਚਾ ਓਏ ਆ ਜਾ ਯਾਰ ਆ ਜਾ ਤੂੰ ਬੈਠ ਓਏ ਬੈਠ ਕੋਈ ਨਹੀਂ ਫੇਰ ਵੀ ਚਾਚੇ ਤਾਂ ਲੜਾਂਗੇ ਯਾਰ ਚਾਚੇ ਤਾਂ ਦੇ ਪੁੱਤ ਹੁਣ ਲੜਤਾ ਹਟੇ ਭੈ ਬਾਰ ਬਾਰ ਲੜਨਾ ਹੁਣ ਠੀਕ ਹੈ ਨਾ ਲੜਾਈ ਤਾਂ ਬੈਠ ਓਏ ਆ ਜਾ ਚਾਚਾ ਬੈਠ ਤੇ ਬੈਠ ਆਪਦੇ ਭਰਾ ਕੋਲੇ ਠੀਕ ਹੈ ਨਾ ਚਾਚੇ ਤਾਂ ਦੇ ਪੁੱਤਾਂ ਦੇ ਭਰਾਵਾਂ 'ਚ ਫਰਕ ਨਹੀਂ ਪੈਂਦਾ ਕਾਹਨੂੰ ਲੜਾਂਗੇ ਯਾਰ ਓਏ ਅੱਗੇ ਲੜਾਈ 'ਚ ਕੁਝ ਖੱਟ ਲਿਆ ਬੈਠ ਯਾਰ ਇੱਧਰ ਨੂੰ ਮੂੰਹ ਕਰੀ ਬੈਠੇ ਆ ਤੂੰ ਬੈਠ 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 ਮੈਂ ਇੱਥੇ ਬੈਠ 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 ਓਏ ਬੈਠ ਬੈਠ ਚਾਚਾ ਇਹਨੂੰ ਮੂੰਹ ਕਰ ਓਏ ਉਰੇ ਇਹਨੂੰ ਮੂੰਹ ਕਰ ਲੈ ਹੁਣ ਕਿ ਬੜਾ ਹੀ ਗੁੱਸਾ ਦਿਖਾਈ ਜਾਂਦਾ ਨਾਲੇ ਚਾਹ ਬਣਾਉਣੀ ਆ ਘਟ ਘਟ ਮੇਰੇ ਛੜ ਦੀਆਂ ਲੈਚੀਆਂ ਲੁਚੀਆਂ ਪਾ ਕੇ ਆਇਨ ਮੂੰਹ ਕਰ ਕਰ ਆਇਨ ਮੂੰਹ ਕੀ ਆਇਨ ਮੂੰਹ ਕਰ ਓਏ ਆਇਨ ਮੂੰਹ ਕਰ ਓਏ ਕਰ ਓ ਕਰ ਲੜਾਈ ਤੋਂ ਪਾਸਾ ਬੱਟਾ ਚੰਗਾ ਹੁੰਦਾ ਹੈ ਹਲੇ ਚਾਚਾ ਮੇਰੀ ਗੱਲ ਸੁਣ ਲੜਾਈਆਂ ਚ ਹਲੇ ਗੱਲ ਸੁਣ ਕੱਢ ਲਿਆ ਕੱਢ ਲਿਆ ਕਦੇ ਮੈੜੀ ਜੀ ਗੱਲ ਪਿੱਛੇ ਕਿੱਡੀ ਗੱਲ ਵਧਾ ਲਈ ਠੀਕ ਹੈ ਨਾ ਉਹ ਤਾਂ ਗੱਲ ਕਰ ਮੈਂ ਸਿਆਣਪ ਵਰਤ ਗਿਆ ਤੋ ਤੋ ਰਫਨਾ ਫੜ ਲੀਆਂ ਨਹੀਂ ਮੇਰੇ ਛਲੇ ਫੜ ਨੂੰ ਤੁਹਾਡੇ ਭੋਗ ਪਏ ਹੋਣੇ ਸੀ ਜੇ ਮੇਰੀ ਜੀਰੀ ਚੂਲੀ ਪਾਣੀ ਦੀ ਪੈਂਦੀ ਦੱਸ ਕੀ ਹੁੰਦਾ ਸੀ ਤਾਂ ਬਾਰੀ ਕਿਹਦੀ ਸੀਗੀ ਬਾਰੀ ਸਾਡੀ ਆ ਬਾਰੀ ਸਾਡੀ ਬਾਰੀ ਜਾ ਕੇ ਤੂੰ ਗੁੰਡਾ ਕਰਦੀ ਕਰਦਾ ਹੈ ਠੀਕ ਹੈ ਤੇਰਾ ਵੀ ਕਸੂਰ ਹੈ ਚਾਚਾ ਛੱਡ ਮੇਰੀ ਗੱਲ ਸੁਣ ਕੁਛ ਨਹੀਂ ਪਿਆ ਲੜ ਓ ਬਗ ਜਾਣ ਦੇ ਕਹਿ ਲੈ ਯਾਰ ਕਣੂ ਯਾਰ ਕੋਈ ਕੁਛ ਨਹੀਂ ਪਿਆ ਲੜਾਈਆਂ ਦੇ ਕਹਿ ਲੈ ਯਾਰ 3.5 ਲੱਖ ਰੁਪਇਆ ਲੱਗਾ ਦੂੰਗਾ ਕੁਛ ਨਹੀਂ ਪਿਆ ਤੇਰੇ ਕਿੰਨੇ ਲੱਗ ਗਏ 3.5 ਲੱਖ ਮੇਰਾ ਲੱਗ ਗਿਆ ਓ ਕਮਿਆਲ ਦੀ ਗੱਲ ਹੈ ਤੂੰ ਸਾਥੋਂ 76 ਵੀ ਖਾਦੇ ਮੇਰਾ ਛੜਾ 2.5 ਲੱਖ ਰੁਪਇਆ ਵੀ ਲੱਗ ਗਿਆ ਪਹਿਲੀ ਵਾਰੀ ਸੁਣਿਆ ਨਾਲੇ 76 ਖਾਦੇ ਨਾਲੇ 2.5 ਲੱਖ ਲੱਗ ਗਿਆ ਇਹ ਤਾਂ ਗੱਲ ਠੀਕ ਆ ਚੱਲ ਤੂੰ ਆ ਦੱਸ ਤੂੰ ਮੇਰਾ ਭਾਈ ਆ ਤੇਰਾ 2.5 ਲੱਖ ਕਿਵੇਂ ਲੱਗ ਗਿਆ ਅੱਛੇ ਵੀ ਪੁਲਿਸ ਵਾਲੇ ਉਹੀ ਛੇਤ ਆ ਗਏ ਹੈ ਪੁਲਿਸ ਵਾਲੇ ਉਹੀ ਤੁਰੇ ਫਿਰਦੇ ਨੇ ਸਾਰਾ ਤੇਲ ਪਾਣੀ ਦਾ ਖਰਚਾ ਸਾਰਾ ਕੋਲ ਦਿੱਤਾ ਉਹਨਾਂ ਸਾਥੋਂ ਵੀ ਲੈ ਗਏ ਨਾ ਹੋਰ ਕੀ ਕਰਾ ਤਾ ਹੋਰ ਕੀ ਕਰਿਆ ਉਹ ਥਾਣੇ ਜਿਹੜਾ ਇੱਧਰ ਏਸੀ ਲਵਾਇਆ ਮੁੰਸੀ ਵਾਲੇ ਕਮਰੇ 'ਚੋਂ ਮੈਂ ਲਵਾਇਆ ਹਾਂ ਏਸੀ ਤਾਂ ਲਵਾਇਆ ਹਾਂ ਐਸਐਚਓ ਆਪਾਂ ਤੋਂ ਏਸੀ ਅਸੀਂ ਲੈ ਕੇ ਦਿੱਤੇ ਘਰੇ ਲਵਾ ਗਿਆ ਅਸੀਂ ਘਰੇ ਲਵਾਇਆ ਉਹਦੇ ਹਾਂ ਕਮਾਲ ਦੀ ਗੱਲ ਮੇਰੇ ਸਾਲੇ ਪੁਲਿਸ ਵਾਲੇ ਤੇਥੋਂ ਵੀ ਲੈ ਗਏ ਮੈਥੋਂ ਵੀ ਲੈ ਗਏ ਹੈ ਚੱਲ ਅਸੀਂ ਤਾਂ ਤੈਨੂੰ ਕੁੱਟਿਆ ਸੀਗਾ ਸਾਡਾ ਦੇਣ ਦਾ ਹੱਕ ਹੀ ਸੀਗਾ ਨਿਗੜ ਤੇ ਪਰਚਾ ਕਰਦੇ ਸੀ 307 ਦਾ ਪਰ ਨਹੀਂ ਚੱਲ ਸਣ ਪੁਲਿਸ ਵਾਲੇ ਵੀ ਕੀ ਕਰਨ ਖਰਚੇ ਕਿਤੇ ਥੋੜੇ ਆ ਸਰਕਾਰਾਂ ਤਾਂ ਉਹਨਾਂ ਨੂੰ ਤਨਖਾਹ ਟਾਈਮ ਸਰ ਦਿੰਦੀਆਂ ਨਹੀਂ ਆਪਣੇ ਵਰਗਿਆਂ ਤੋਂ ਹੀ ਖਰਚੇ ਚ ਲਾਉਣੇ ਆ ਅਕਸਰ ਟਾਈਮ ਨਾ ਆਉਂਦੇ ਉਹਨਾਂ ਨੇ ਤੂੰ 2 ਲੱਖ ਰੁਪਇਆ ਬੜਾ ਦਿੱਤਾ ਇਹ ਤਾਂ ਮਤਲਬ 5.5 ਲੱਖ ਚ ਪੈ ਗਈ ਹੈ ਨਾ ਚਾਚਾ ਇੱਕ ਗੱਲ ਦੱਸ ਆਪਣਾ 5 ਕਿ ਪੈ ਗਏ 6 ਚ ਪੈ ਗਏ 3.5 ਲੱਗ ਗਏ ਉੱਥੋਂ 2.5 ਮਿੱਥੋਂ ਲੱਗੇ ਹਾਂ ਫਿਰ 6 ਚ ਪੈ ਗਏ ਚਾਚਾ ਐਤਕੀ ਆਪਾਂ ਨੂੰ ਕੱਲ ਮਿਲਾ ਕੇ ਵੀ ਕਿੰਨੇ ਕੁ ਪੈਸੇ ਬਚਨੇ ਸੀ ਫਸਲ ਚੋਂ
ਫਸਲ ਚ ਆਹੀ ਬਚਣਾ ਸੀਗਾ ਸਾਰੇ ਖਰਚੇ ਖੁਰਚੇ ਕੱਢ ਕੇ 2-2.5 ਲੱਖ ਰੁਪਇਆ ਬਚਣਾ ਹੁੰਦਾ ਹਾਂ ਤੈਨੂੰ ਬਈ ਮੈਨੂੰ ਕੀ ਬਚਣਾ ਸੀ ਆਹੀ 2 ਲੱਖ ਰੁਪਇਆ ਮੈਨੂੰ ਬਚਣਾ ਸੀ 2-2.5 ਲੱਖ ਰੁਪਇਆ ਤੇ ਜਿਹੜੇ ਪੈਸੇ ਬਚਣੇ ਸੀ ਉਹ ਤਾਂ ਆਪਾਂ ਪੁਲਿਸ ਨੂੰ ਦੇਤੇ ਆਪਾਂ ਨੂੰ ਕੀ ਲੋੜ ਆ ਖੇਤੀ ਕਰਨ ਦੀ ਫਸਲ ਵਾਹ ਦਿੰਨੇ ਆ ਹੈ ਫਸਲ ਵਾਹ ਗਏ ਗੱਲ ਤਾਂ ਕਹਿ ਲੈ ਸਹੀ ਆਪਾਂ ਤਾਂ ਲੜਾਈ ਮੂੰਹ ਹੀ ਲਾ ਲਿਆ ਯਾਰ ਜੇ ਇਹ ਥੋੜੀ ਜਿਹੀ ਅਕਲ ਨੂੰ ਹੱਥ ਮਾਰ ਲੈਂਦਾ ਜੇ ਥੋੜੀ ਜਿਹੀ ਅਕਲ ਨੂੰ ਮੈਂ ਹੱਥ ਮਾਰ ਲੈਂਦਾ 90 ਰੁਪਇਆ ਸੇ 7 ਲੱਖ ਖਰਾਬ ਕਰ ਦਿਆ ਨਾ ਚਾਚਾ ਇਹ ਜਿਹੜਾ ਤੁਹਾਡੇ ਜਟਵੈੜਾਂ ਦੇ ਵਿੱਚ ਇਹ ਹੈ ਨਾ ਤੁਸੀਂ ਛਿੱਤਰ ਖਾ ਕੇ ਛਿੱਤਰ ਮਾਰ ਕੇ ਪੈਸੇ ਲਾ ਕੇ ਤੁਹਾਨੂੰ ਬਾਅਦ ਚ ਅਕਲ ਆਉਂਦੀ ਹੈ ਜੇ ਤੁਹਾਨੂੰ ਪਹਿਲਾਂ ਅਕਲ ਆ ਜੇ ਤੇ ਫਿਰ ਸਾਡਾ ਪੰਜਾਬ ਦਾ ਪਾਸਾ ਨਾ ਪਲਟ ਜੇ ਉਹ ਮੈਂ ਤਾਂ ਚੱਲ 2.5 ਦਿੱਤਾ ਇਹਨਾਂ ਦੇਖ ਲੈ 3.5 ਦਿੱਤਾ ਦੇਣੇ ਸੀ ਬਾਈ ਛਿੱਤਰ ਵੀ ਫੇਰਿਆ ਠੀਕ ਹੈ ਨਾ ਮੇਰੀ ਗੱਲ ਸੁਣੋ ਜੇ ਤੂੰ ਮੜਾ ਠੰਡਾ ਹੋ ਜਾਂਦਾ ਕਾਹਨੂੰ ਇੰਨੇ ਪੈਸੇ ਲਾਉਂਦੇ ਤੂੰ ਠੰਡਾ ਹੋ ਜਾਂਦਾ ਤੂੰ ਠੰਡਾ ਹੋ ਜਾ ਮੜਾ ਤੂੰ ਪਾਸਾ ਵੱਢਦਾ ਦੱਸ ਇਹ ਤਾਂ ਹੁਣ ਤੁਸੀਂ ਕੁੱਲ ਮਿਲਾ ਕੇ ਕਹਿ ਰਹੇ ਆ ਉਹ ਕਹਿੰਦਾ ਯਾਰ ਮੇਰੀ ਗਲਤੀ ਹੈ ਤੂੰ ਕਹਿੰਦਾ ਮੇਰੀ ਗਲਤੀ ਹੈ ਜੇ ਤੁਸੀਂ ਜੱਟ ਨਾ ਹੋਵੋ ਤੇ ਬਾਬਾ ਜੀ ਪੰਜਾਬ 'ਚ ਪੁਲਿਸ ਦੀ ਕੋਈ ਲੋੜ ਨਹੀਂ ਪੁਲਿਸ ਦਾ ਫਿਰ ਹਟ ਜੇ ਓਏ ਜੱਟਾਂ ਦੇ ਸਿਰ ਤੋਂ ਤਾਂ ਪੁਲਿਸ ਹੈ ਜੇ ਤੁਸੀਂ ਸੁਧਰ ਗਏ ਸਮਝ ਲਓ ਸਾਰਾ ਮੁਲਕ ਸੁਧਰ ਗਿਆ ਠੀਕ ਹੈ ਨਾ ਅੱਛਾ ਗੱਲ ਸੁਣੋ ਇਹ ਤਾਂ ਮੇਰਾ ਸ਼ੁਕਰ ਅਦਾ ਕਰੋ ਤੁਸੀਂ ਤੇਰਾ ਸ਼ੁਕਰ ਕਰਾ ਅਦਾ ਕਰੀਏ ਬਿੱਲੇ ਓਏ ਤੋਪਾਂ ਦਾ ਚੱਕੀ ਫਿਰਦੇ ਸੀ ਤੂੰ ਇਹਦੇ ਮਾਰਦਾ ਤੂੰ ਵੀ ਮਰ ਗਿਆ ਸੀ ਜੇ ਇਹ ਤੇਰੇ ਮਾਰਦਾ ਇਹ ਮਰ ਗਿਆ ਸੀ ਚੁੱਲ੍ਹਿਆਂ 'ਚ ਘਾ ਅੱਗ ਪੈਂਦੇ ਆ ਕਤਲ ਕਦੇ ਸੌਖੇ ਨਹੀਂ ਜਾਂ ਜੇ ਤੂੰ ਮੇਰੇ ਮਾਰ ਦਿੰਦਾ ਤੂੰ ਜੇਲ੍ਹ ਜਾਂਦਾ ਜਾਂ ਮੈਂ ਤੇਰੇ ਮਾਰਦਾ ਇੱਕ ਜਣਾ ਜੇਲ੍ਹ ਜਾਂਦਾ ਇੱਕ ਜਣਾ ਬਾਅਦ 'ਚ ਉਹ ਹੁੰਦਾ ਇੱਕ ਜਣਾ ਉਂ ਲੁੱਟਿਆ ਜਾਂਦਾ ਸਾਰੀ ਜ਼ਮੀਨ ਵਿਕੀ ਸੀ ਗੱਲ ਤਾਂ ਪੱਕੀ ਹੈ ਜੇ ਇਹ ਨਾ ਫੜਦਾ ਸਿੱਖੋ ਵੇ ਕੁਝ ਸਿੱਖੋ ਐਵੇਂ ਤਾਣੇ 'ਚ ਮਾੜੇ ਮਾੜੇ ਗੱਲ ਤੋਂ ਪੈਸੇ ਲੈਂਦਾ ਤੂੰ ਸਿੱਖ ਲੈ ਮੈਥੋਂ ਮੇਰੇ ਸਾਲੇ ਭੱਤਾ ਬਣਾ ਕੇ ਹੁਣ ਇੱਕ ਦੂਜੇ ਨੂੰ ਰਾਇ ਦੇ ਰਹੇ ਹਲੇ ਓਏ ਤੂੰ ਸਿੱਖ ਲੈਂਦਾ ਯਾਰ ਨਾ ਤੂੰ ਸਿੱਖ ਲੈਂਦਾ ਮੈਂ ਫਿਰ ਵੀ ਥੋੜੀ ਜਿਹੀ ਚੰਗਾ ਯਾਰ ਉਹੀ ਮਰੀ ਜਾ ਖੜ ਜਾ ਓਏ ਹੁਣ ਬਦਬਾਨ ਬੜੀ ਬੈਠੇ ਆ ਓਏ ਜੇ ਤੁਹਾਨੂੰ ਪਹਿਲਾਂ ਅਕਲ ਆ ਜਾਂਦੀ ਫਿਰ ਮੈਂ ਨਾ ਗੱਲਾਂ ਨਹੀਂ ਹੋਰ ਹੋ ਜਾਂਦੀਆਂ ਗੱਲ ਸੁਣ ਪੁਰਾਣੀ ਕਹਾਵਤ ਨਹੀਂ ਕਹਾਵਤਾਂ ਸੱਚ ਬਣੀਆਂ ਜਿਹੜਾ ਬਾਣੀ ਹੈ ਉਹਨੂੰ ਪਹਿਲਾਂ ਅਕਲ ਆਉਂਦੀ ਹੈ ਠੀਕ ਹੈ ਨਾ ਤੁਹਾਨੂੰ ਜੱਟਾਂ ਨੂੰ ਜੜਵੈੜਾਂ ਨੂੰ ਕਰਕੇ ਇੱਕ ਦੂਜੇ ਦੇ ਸਿਰ ਪਾੜ ਕੇ ਫੇਰ ਅਕਲ ਆਉਂਦੀ ਹੈ ਦੇਖ ਤੁਹਾਨੂੰ ਅਕਲ ਆ ਗਈ ਨਾ ਹੁਣ